हाँ जी दोस्तों, वेलकम माई यूट्यूब चैनल अमन कार पॉइंट। ਤੁਸੀਂ देख रहे हो वर्ना कार जो कि ਆਪਾਂ ਨੇ ਫੁੱਲ ਰੀਸਟੋਰ ਕਰਨੀ ਆ। ਜਿਸ ਤਰ੍ਹਾਂ ਤਾਕੀਆਂ ਵਗੈਰਾ ਤੇ ਕਾਫੀ ਸਕ੍ਰੈਚਸ ਨੇਗੇ, ਅਸੀਂ ਇਸ ਕਾਰ ਨੂੰ ਫੁੱਲ ਹੀ ਰੀਸਟੋਰ ਦੇ ਵਿੱਚ ਲਵਾਂਗੇ ਜੋ ਕਿ ਫਾਈਨਲ ਟੱਚ ਤੇ ਆ ਕੇ ਕਾਰ ਬਹੁਤ ਹੀ ਸੋਹਣੀ ਬਣ ਸਕੇ। ਜਿਸ ਤਰ੍ਹਾਂ ਤੁਸੀਂ ਬੈਕ ਬੰਪਰ ਦੇਖ ਰਹੇ ਹੋ, ਇਹ ਵੀ ਕਾਫੀ ਖਰਾਬ ਸੀਗਾ ਤੇ ਇਸ ਉੱਪਰ ਵੀ ਅਸੀਂ ਵੈਲਡਿੰਗ ਵਗੈਰਾ ਦਾ ਕੰਮ ਕਰਕੇ ਤਾਂ ਅਗਲਾ ਪ੍ਰੋਸੈਸ ਚਾਲੂ ਕਰਦੇ ਹਾਂ। ਹਾਂਜੀ, जब भी आप कार पेंट करवाने तो एक चीज़ का ध्यान रखा करो भी आप सारी फिटिंग करवा के ही कार पेंट करवाइए।